ਵਾਸ਼ਿੰਗ ਮਸ਼ੀਨ 'ਚ ਕੱਪੜੇ ਧੋਣ ਤੋਂ ਬਾਅਦ ਵੀ ਅਗਰ ਤੁਹਾਡੇ ਕੱਪੜੇ ਗੰਦੇ ਰਹਿ ਜਾਂਦੇ ਜਾਂ ਉਹਨਾਂ 'ਚ ਸਮੈਲ ਆਉਂਦੀ ਰਹਿੰਦੀ ਹੈ ਤੇ ਕਮੀ ਤੁਹਾਡੇ ਡਿਟਰਜੈਂਟ ਪਾਊਡਰ 'ਚ ਨਹੀਂ, ਕਮੀ ਤੁਹਾਡੀ ਵਾਸ਼ਿੰਗ ਮਸ਼ੀਨ ਦੀ ਗੰਦਗੀ 'ਚ ਹੈਗੀ ਹੈ। ਇਹ ਗੰਦਗੀ ਤੁਸੀਂ ਕਿਵੇਂ ਸਾਫ਼ ਕਰ ਸਕਦੇ ਹੋ ਬਿਨਾਂ ਇੰਜੀਨੀਅਰ ਨੂੰ ਘਰ ਬੁਲਾਏ? ਆਓ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਨਾਲੇ ਸਾਡੇ ਕੋਲ ਆਫਰ ਵੀ ਚੱਲਦੀ ਪਈ ਹੈ ਕਿ 10 ਤਰੀਕ ਤੋਂ ਲੈ ਕੇ 20 ਤਰੀਕ ਤੱਕ ਤੁਸੀਂ ਕੋਈ ਵੀ ਚੀਜ਼ ਫਾਈਨਾਂਸ ਕਰਾਓਗੇ ਤੁਹਾਨੂੰ ਬਜਾਜ ਕਾਰਡ ਫ੍ਰੀ ਆਫ ਕੋਸਟ ਬਣਾ ਕੇ ਦਾਂਗੇ। ਇਹ ਹੈਗਾ ਕਲੀਨਜ਼ੋ ਬਾਈ ਕਲੀਨਰਸ ਦਾ ਵਾਸ਼ਿੰਗ ਮਸ਼ੀਨ ਕਲੀਨਰ, ਜੋ ਕਿ ਇੱਕ ਪੈਕੇਟ ਦੇ ਵਿੱਚ ਲਗਭਗ 3 ਪੈਕੇਟ ਤੁਹਾਨੂੰ ਮਿਲਣਗੇ, ਜੋ ਤੁਹਾਨੂੰ ਬਲਿੰਕਿਟ ਜਾਂ ਸਵਿਗੀ ਇੰਸਟਾਮਾਰਟ ਤੋਂ ਬੜੀ ਆਸਾਨੀ ਨਾਲ ਅਵੇਲੇਬਲ ਵੀ ਹੋ ਜਾਣਗੇ। ਵਾਸ਼ਿੰਗ ਮਸ਼ੀਨ 'ਚ ਪਾਣੀ ਭਰ ਕੇ ਤੇ ਤੁਸੀਂ ਇੱਕ ਪੈਕੇਟ ਆ ਕਲੀਨਜ਼ੋ ਦਾ ਪਾ ਦੇਣਾ ਤੇ 15 ਮਿੰਟ ਲਈ ਵਾਸ਼ਿੰਗ ਮਸ਼ੀਨ ਨੂੰ ਚਲਾ ਦੇਣਾ ਹੈ। ਤੇ ਤੁਸੀਂ ਜਦੋਂ ਵੇਖੋਗੇ ਕਿ ਵਾਸ਼ਿੰਗ ਮਸ਼ੀਨ ਦੀ ਸਾਰੀ ਪੁਰਾਣੀ ਗੰਦਗੀ 5 ਮਿੰਟਾਂ 'ਚ ਸਾਰੀ ਗੰਦਗੀ ਤੁਹਾਡੀ ਸਾਰੀ ਪੁਰਾਣੀ ਜੰਮੀ ਹੋਈ ਮੈਲ ਗੰਦਗੀ ਸਾਰੀ ਬਾਹਰ ਆ ਜਾਣੀ ਹੈ। ਇਸੇ ਗੰਦਗੀ ਕਰਕੇ ਤੁਹਾਡੇ ਕੱਪੜੇ ਚੰਗੀ ਤਰ੍ਹਾਂ ਵਾਸ਼ ਨਹੀਂ ਹੁੰਦੇ ਤੇ ਉਹਨਾਂ 'ਚ ਸਮੈਲ ਆਉਂਦੀ ਰਹਿੰਦੀ ਸੀ। ਇਹਨੂੰ ਯੂਜ਼ ਕਰਨ ਤੋਂ ਬਾਅਦ ਤੁਸੀਂ ਵੇਖ ਸਕਦੇ ਕਿ ਵਾਸ਼ਿੰਗ ਮਸ਼ੀਨ ਕਿੰਨੀ ਸਾਫ਼ ਤੇ ਚਮਕਦੀ ਪਈ ਹੈ। ਸੋ ਇਸ ਤਰ੍ਹਾਂ ਦੀ ਹੋਰ ਟ੍ਰਿਕਸ ਲਈ ਪੇਜ ਨੂੰ ਫੋਲੋ ਕਰ ਲਓ ਏਪੀ ਇਲੈਕਟ੍ਰੋਨਿਕਸ ਅੰਮ੍ਰਿਤਸਰ ਨੂੰ।